बस ये दवाई जी तुम टाइम ना खानी है, ठीक है कि नहीं। दूसरी गल हैगी कोशिश करनी है सर्दी तो बचना, दवाई किसी MPMLA ना खा ले। नहीं हाँ तो तू आप गल उदा दी कर रहा दवाई पानी ना करो यार तू भी एक मिनट ठीक है कि नहीं। हाँ ला ला दवाई को जाग यार एक मिनट की हो गया गल की है दिल दिल घबरा छाती तो थोड़ी सारी रुकी पई है। ये किन्ने दिन तो चार दिन तो तीन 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 दिन दवाई लैण वास्ते सफर बहुत हकीम साहब रक्षे वाला चार छाती तेरी छण छण करन डई आ बीमारी बदनी है। नाश्ता भी नहीं किया, नाश्ता कराओ हकीम साहब। नहीं मैं क्यों करावा, मजदूर है मेरा यार मेरी तू उड़ियां गन्ना करन दे है। हकीम साहब इत्थे भी दर्द होण डई आ, इत्थे लाओ जरा डेंडू लाओ इतने सह लवो होर सह लो चलो भर के लै जरा आखिरी सह। हकीम साहब नहीं जरा भर के लै ना पता लगे भी की है भर के लै जरा वड्डा सारा वड्डा लै सह होर वड्डा कर। हकीम साहब तरेलियां आउंदियां ए पहला भी कदी इदा इदा होया नहीं आ तीन दिन तो शुरू होया काम। अच्छा। मैं गया से उत्थे दुआखड़ी दुआखड़ी पिंड दुआखड़ी ताए दे मुंडे दा विआह सी उत्थे रात नूं ठंड लग गई मैं खा बैठा उन्होंने बनाया सी शोरबे वाला मैं दो कौलियां पी लिया ठंडे दियां साह मेरा उखड़ गया उत्थे ठंडे शोरबे दियां। हाँ तू यार किड्डा पागल आ ठंडा शोरबा भी कोई पीला है ओ गैस नहीं आउंदा पिंड च लै लकड़ा बीमारियां बंदियां बंदियां बाजारों खाने खान आ जिहड़े तुसीं पिज़्ज़ा खा लैंदे आ बर्गर खा लैंदे आ मूंह सुकदा हाय सुकड़े पाया कि नहीं नहीं कहना सुकड़ लग पे गोली मंगाओ मूँह सुकदा गोली दे मूँह सुकदा कदों का सुकड़ डेया है दो दिल तो दो। अच्छा गोली मंगाओ मूँह सुकदा ओए मुर्तजा हाय आ बेटा गोली ले गया इतो गोली गोली ए चूसनी है गोली हाय समझ लगी कि नहीं। हाँ ए बस चूसनी है जबान थले रखनी है बस ठीक हो गया ते होर की गल की है बस यही है चक्कर आते हैं रौले बद गए या कर दे नहीं अंदरों सिस्टम खराब हो गया सिस्टम सारा। अच्छा अच्छा मैं कह बाहर दे रौले तो जेड़े है महंगाई ने मत मारी पई है डराने खाब भी आते रात नू आने ही है मेदे की वजह तो जो मेदे तजाबीयत हो तो फिर खान जड़े ना डराने खाब आते हाथी फिर दे मेरे अगे रात को बगैर सुंड तो हाथी चंगा नहीं हो लोग चिड़ियाघर जाके वेखते टिकट लेंगे तेरे खाब चाप आए है वो बगैर सुंड तो आए खौफ वाली अलामत सुंड यार तू कि कपड़े सुकने पाने सुंड के नाल तू कोई कम करना तो आप पटाना तू हाथी को सुंड तो बगैर की करना तू गोलियां फर्क पे आ कुछ हाय ये गोली जड़ी है ना मिठी भी है। हाँ ये जड़ी बूटी के लैके आया सी पे इधरों बालाकोट वालों बालाकोट हाँ अच्छा ये
ਦੁਫਾਕੜੀ ਰੂਆ ਬੂਟੀ ਹੈ ਦੁਫਾਕੜੀ ਰੂਆ ਅੱਛਾ ਦੁਫਾਕੜੀ ਰੂਆ ਹਾਂ ਇਹ ਬੂਟੀ ਆ ਹਕੀਮ ਸਾਹਿਬ ਅਸਰ ਹੈਗਾ ਤੁਹਾਡੀ ਦੁਆ 'ਚ ਹਾਂ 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 ਇਹ ਗੋਲੀ ਨਾਲ ਜਿੱਦਾਂ ਜਿੱਦਾਂ ਮੈਂ ਚੂਸਦਾ ਵਾਂ ਠੰਡ ਇਹ ਤੁਹਾਡੇ ਦਿਲ ਨੂੰ ਤਾਕਤ ਦੇਵੇਗੀ ਇਹਨੇ ਤਦਾਬੀਆਂ ਦੂਰ ਕਰ ਦੇਣੀ ਸਾਰਾ ਕੁਝ ਅਸੀਂ ਅੱਲਾ ਦੀ ਮਿਹਰਬਾਨੀ ਨਾਲ ਸਾਨੂੰ 40 ਸਾਲ ਹੋ ਗਏ ਆ ਇੱਕ ਮਤ ਕਰਦੇ ਆ ਹੋਰ ਕੰਮ ਨਹੀਂ ਕਰਦੇ ਤੁਸੀਂ ਨਹੀਂ ਹੋਰ ਮੈਂ ਹੁਣ ਸਾਈਕਲਾਂ ਦੀ ਦੁਕਾਨ ਪਾ ਲਵਾਂ ਇਹ ਵੈਸੇ ਪੁੱਛਿਆ ਮੈਂ ਮਿਸਤਰੀਆਂ ਨਾਲ ਜਾਣ ਲੱਗ ਪਵਾਂ ਹੁਣ ਮੈਂ ਹਾਏ ਅਭੀ ਮੈਂ ਕਲੀਨਿਕ ਛੱਡ ਦਵਾਂ 8 ਵਜੇ ਮੈਂ ਡੱਬੇ ਲੈ ਕੇ ਘੰਟਾ ਘਰ ਬੈਠਾ ਹੋਵਾਂ ਪਤਾ ਲੱਗੇ ਜੀ ਅੱਜ ਰੰਗ ਵਾਲੇ ਨਾਲ ਮੈਂ ਜਾਣ ਡਿਆ ਅਕੀਮ ਰੰਗ ਵੀ ਕਰਦਾ ਆ ਠੀਕ ਹੈ ਕਿ ਨਹੀਂ ਅਤੇ ਨਬਜ਼ ਵੀ ਵੇਖਦਾ ਹੈ ਨਬਜ਼ ਦੇਖ ਕੇ ਲੋਕਾਂ ਦੇ ਰੰਗ ਕਰਦਾ ਐਸੀ ਗੱਲ ਕਰੀ ਤੁਸੀਂ ਕਿੱਥੋਂ ਕੰਮ ਸਿੱਖਿਆ ਹੈ ਮੈਂ ਇੱਥੇ ਮੋਟਰਸਾਈਕਲਾਂ ਵਾਲੇ ਕੋਲ ਸਿੱਖਿਆ ਪਿੱਛੇ ਸੀ ਉਹਨੂੰ ਮੈਂ ਕਿਹਾ ਸੀ ਮੈਂ ਕਿਹਾ ਯਾਰ ਹਕਮਤ ਸਿਖਾ ਦੇ ਮੈਨੂੰ ਉਹਨੂੰ ਕਿਹਾ ਇੱਥੇ ਤੈਨੂੰ ਬਹਿ ਤੈਨੂੰ ਹਕਮਤ ਸਿਖਾਵਾਂ ਉਹ ਨਾਲੇ ਫਿਰ ਮੋਟਰਸਾਈਕਲ ਠੀਕ ਕਰਾਈ ਜਾਂਦਾ ਸੀ ਮੇਰੇ ਕੋਲ ਸਿਖਾਈ ਜਾਂਦਾ ਸੀ ਨਾਲ ਮੈਨੂੰ ਗੋਲੀ ਦੱਸਦਾ ਵੀ ਆਹ ਗੋਲੀ ਖਾ ਉਹ ਹਕਮਤ ਦਾ ਕੋਰਸ ਹੁੰਦਾ ਆ ਵੀਰ ਮੇਰਿਆ ਅੱਛਾ ਅੱਛਾ ਤੂੰ ਇਹ ਕੋਰਸ ਕਰਕੇ ਮੁਕੰਮਲ ਕਰਕੇ ਅਤੇ ਫਿਰ ਕਿਤੇ ਜਾ ਕੇ ਹਕੀਮ ਬਣਦਾ ਅਤੇ ਤੁਸੀਂ ਕਿਉਂ ਨਹੀਂ ਕੀਤਾ ਕੋਰਸ ਹੈ ਤੁਸੀਂ ਕਿਉਂ ਨਹੀਂ ਕੀਤਾ ਕੋਰਸ ਹੁਣ ਮੈਂ ਕਿਤੇ ਡਾਂਸ ਦੇ ਵੀ ਕੋਰਸ ਕਰਨਾ ਪਾ ਵੀ ਕੁੜੀ ਅੱਗੋਂ ਨੱਚਣ ਲਈ ਮੈਂ ਪਿੱਛੇ ਕਰੀ ਜਾ ਇਹ ਕੋਰਸ ਹੀ ਹੈ ਤੁਸੀਂ ਕੀਤਾ ਵਾ ਉਹ ਮੈਂ ਕੋਰਸ ਕਰਕੇ ਆਇਆ ਅਤੇ ਹਕੀਮ ਬਣਿਆ ਅੱਛਾ ਕੋਰਸ ਕਰਕੇ ਆਏ ਹਾਂ ਤੁਹਾਨੂੰ ਕਹਿੰਦੇ ਕਿਹਾ ਸੀ ਕੋਰਸ ਕਰੋ ਕਿਉਂ ਇਹ ਘਰ 'ਚ ਮੈਂ ਕਿਹਾ ਹੁੰਦਾ ਹੀ ਨਾ ਕਿ ਅੱਬਾ ਅੰਮੀ ਕਿਹਦੀ ਖੁਆਇਸ਼ ਮੇਰੇ ਵਾਲਦ ਸਾਹਿਬ ਦੀ ਮੇਰੀ ਵਾਲਦਾ ਦੀ ਖੁਆਇਸ਼ ਸੀ ਦੋਵਾਂ ਦੀ ਇਕੱਠਿਆਂ ਦੀ ਸੀ ਹਾਂ ਕਿ ਪੁੱਤਰ ਸਾਡਾ ਹਕੀਮ ਹੋਵੇ ਅੱਛਾ ਅੱਛਾ ਫਿਰ ਮੈਂ ਕੋਰਸ ਸ਼ੁਰੂ ਕਰ ਲਿਆ ਫਿਰ ਮਾਲਕ ਦੀ ਕਰਮਵਾਦੀ ਹੋ ਗੁਣ 40 ਸਾਲ ਹੋ ਗਏ ਸਾਨੂੰ ਇਹ ਕੰਮ ਕਰ ਇਹੀ ਕੰਮ ਕਰਦੇ ਨੇ ਪਿਓ ਦਾਦੇ ਤੋਂ ਅਸੀਂ ਹਕਮਤ ਕਰਦੇ ਅੱਛਾ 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 ਜਿਹਨੇ ਕਿ ਜੱਦੀ ਪੁਸ਼ਤੀ ਆਏ ਹਕੀਮ ਸਾਹਿਬ ਤਾਂ ਤਫੈਲ ਲੁਧਿਆਣਵੀ ਹਕੀਮ ਸੁਣਿਆ ਹੋਣਾ ਉਹ ਜਿਹੜਾ ਮੱਛੀ ਵੇਚਦਾ ਸੀ ਨਹੀਂ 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 ਮੱਛੀ ਉਹ ਸ਼ਾਮ ਨੂੰ ਲਾਉਂਦਾ ਹੁੰਦਾ ਸੀ ਅੱਛਾ ਜਿਹਨੇ ਸਾਰਾ ਦਿਨ ਉਹ ਹਕਮਤ ਕਰਦਾ ਸੀ ਫਿਰ ਤੁਰ ਕੇ ਫਿਰ ਤੁਰ ਕੇ ਭਾਅ ਜੀ ਕਿਹੜਾ ਕੋਈ ਲੈ ਲੈਂਦੇ ਭਾਂਡੇ ਦਿੰਦਾ ਸੀ ਸੂਟਾਂ ਤੋਂ ਫਿਰ ਗਲਤ ਗੱਲ ਕਰੀ ਜਾਣ ਡੇ ਫਿਰ ਤੁਰ ਕੇ ਕਾਹਦੇ ਮੈਂ ਕਰਨਾ ਹਕੀਮ ਸਾਹਿਬ ਆਰਾਮ ਆ ਰਿਹਾ ਥੋੜ੍ਹਾ ਥੋੜ੍ਹਾ ਇਹ ਜੜੀ ਬੂਟੀ ਹੈ ਸਿਵੇ ਸੁਨਸਾਨ ਸਹੀ ਬਾਲਾਕੋਟ ਵੱਲੋਂ ਮਿਲਦੀ ਹੈ ਇੱਥੋਂ ਨਹੀਂ ਮਿਲਦੀ ਅੱਛਾ ਉੱਥੇ ਤੁਹਾਨੂੰ ਕੋਟ ਪਾ ਕੇ ਜਾਣਾ ਪੈਂਦਾ ਜਾਂ ਹਾਂ ਰੂਹੇ ਕਦਾ ਬੂਟੀ ਹੈਗੀ ਰੂਹੇ ਕਦਾ ਅੱਛਾ ਰੂਹੇ ਕਦਾ ਉਹ ਕਦਾ ਟਾਈਮ ਤੋਂ ਬਾਅਦ ਖਾਈ ਦੀ ਦੁਪਹਿਰ ਨੂੰ ਮਤਲਬ 12 ਵਜੇ ਹਾਂ ਮਾਂ ਪਿਓ ਨਾ ਅਤੇ ਹਕੀਮ ਨਾ ਕਦੀ ਤੁਸੀਂ ਜ਼ਿੰਦਗੀ 'ਚ ਝੂਠ ਨਾ ਬੋਲੋ ਡਾਕਟਰ ਨਾਲ ਇਹਨਾਂ ਤੁਸੀਂ ਸੱਚੀ ਗੱਲ ਦੱਸੋਗੇ ਨਾ ਉਹਦਾ ਫਿਲਹਾਲ ਨਿਕਲੇਗਾ ਹਕੀਮ ਸਾਹਿਬ ਆਪਣੇ ਇਮਾਨਦਾਰੀ ਨੇ ਦੱਸਣਾ ਆ ਵੀ ਅੱਜ ਸੁਬਹਾ ਤੋਂ ਸ਼ਾਮ ਤੱਕ ਖਾਧਾ ਪੀਤਾ ਕੀ ਆ ਹਕੀਮ ਸਾਹਿਬ ਜੇ ਤੁਸੀਂ ਕਿਹਾ ਨਾ ਵੀ ਝੂਠ ਨਹੀਂ ਬੋਲੀ ਦਾ ਹਕੀਮ ਨਾਲ ਨਾਸ਼ਤੇ 'ਚ ਮੈਂ ਅੱਧਾ ਕਿਲੋ ਦਹੀਂ ਦੋ ਅੰਡੇ ਤਿੰਨ ਪਰੌਂਠੇ ਇੱਕ ਦੁੱਧ ਪੱਤੀ ਦਾ ਕੱਪ ਦੋ ਬਰੈਡ ਤਿੰਨ ਕੇਕ ਰਸ ਦੋ ਬਾਕਰ ਖਾਣੀਆਂ ਇੰਨਾ ਕੁਛ ਤੁਹਾਡੇ ਅੰਦਰ ਕੋਈ ਪਚੈਤ ਸੀ ਬਿਠਾਈ ਕਿ ਤੁਹਾਡੇ ਅੰਦਰ ਕੋਈ ਫੈਸਲਾ ਹੋ ਕੇ ਹਟਿਆ ਸੀ ਵੀ ਉਹਨਾਂ ਬੰਦਿਆਂ ਨੂੰ ਲਾਜ਼ਮੀ ਖਵਾਉਣਾ ਪਿਆਉਣਾ ਸੀ ਇੱਕ ਮਿੰਟ ਹਕੀਮ ਸਾਹਿਬ ਹਾਂ ਗੋਲੀ ਨੇ ਅਸਰ ਕੀਤਾ ਗੋਲੀ ਨੇ ਹੁਣ ਤੁਸੀਂ ਜੇ ਬਹੁਤਾ ਅਸਰ ਕਰਾਉਣਾ ਤਾਂ ਪਿਸਤੌਲ ਦੀ ਗੋਲੀ ਵੀ ਪਈ ਹੈ ਨਹੀਂ ਫਿਰ ਤੇਰੀ ਮੈਂ ਪੁੜਪੜੀ ਜੇ ਇੱਧਰੋਂ ਮਾਰਾਂ ਉੱਧਰੋਂ ਕੱਢ ਦੇਵਾਂ ਫਿਰ ਤੈਨੂੰ ਅਸਰ ਹੋਵੇ ਜਦੋਂ ਤੁਹਾਨੂੰ ਤੁਸੀਂ ਆਰਾਮ ਵਾਸਤੇ ਆਏ ਹੋ ਅਤੇ ਅੱਲਾ ਦੀ ਰਹਿਮਤ ਨਾਲ ਆਰਾਮ ਹੀ ਆਉਣਾ ਜਿਹੜੀ ਦਵਾਈ ਦਿੱਤੀ ਹੈ ਹਾਂ ਅੱਛਾ ਤਿੰਨ ਪਰੌਂਠੇ ਕੇਕ ਰਸ ਕਿੰਨੇ ਆ ਤਿੰਨ ਹੀ ਲਿਖ ਲਓ ਤਿੰਨ ਦੋ ਬਾਕਰ ਖਾਣੀਆਂ ਰਸਾਂ ਦਾ ਝੂਰ ਭੂਰ ਅੱਧ ਪਾ ਪਕੌੜੇ ਇਹ ਤੁਸੀਂ ਖਾਧੇ ਹਾਂਜੀ ਹਕੀਮ ਸਾਹਿਬ ਤੁਸੀਂ ਕਿਹਾ ਝੂਠ ਨਹੀਂ ਬੋਲਣਾ ਅਤੇ ਮੈਂ ਜੋ ਖਾਧਾ ਮੈਂ ਤੁਹਾਨੂੰ ਦੱਸਣ ਡਿਆ ਨਹੀਂ ਇਹ ਤੂੰ ਤਬੀਅਤ ਖਾ ਕੇ ਹਟਿਆ ਜਾਂ ਇਫਤਾਰੀ ਕੋ ਕਰਕੇ ਹਟਿਆ ਨਹੀਂ ਸਵੇਰੇ ਖਾਧੇ ਸਵੇਰੇ ਆਹ ਸਮਾਨ ਤਾਂ ਤੇਰਾ ਉਹ ਹੀ ਹੈ ਵੀ ਇੰਨਾ ਕੁਛ ਤੂੰ ਕੋਈ ਕੋਲ ਰੱਖਿਆ ਹੈ ਹਜੇ ਤੂੰ ਮਰੀਜ਼ ਆ ਅਤੇ ਇਹ ਹੋਰ ਵੀ ਲਿਖ ਲਓ ਹੋਰ ਲਿਖ ਲਓ ਹੋਰ ਕੀ ਖਾਧਾ ਹੈ ਹਾਂ ਇੱਕ ਸਾਗ ਦੀ ਪਲੇਟ ਇੱਕ ਸਾਗ ਦੋ ਸਾਗ ਦੀ ਪਲੇਟ ਤੰਦਰੁਸਤ ਬੰਦਾ ਨਹੀਂ ਖਾ ਸਕਦਾ ਇੱਕ ਤੈਨੂੰ ਇਹ ਦਿਨਾਂ ਦੇ ਵਿੱਚ ਸਾਗ ਤੈਨੂੰ ਹੈ ਉਦੋਂ ਹਕੀਮ ਸਾਹਿਬ ਉਦੋਂ ਮੈਂ ਤੰਦਰੁਸਤ ਜਦੋਂ ਸਾਗ ਹੋਇਆ ਮੇਥੀ ਹੋਈ ਸਬਜ਼ਾ ਕੋਈ ਵੀ ਹੈ ਨਾ ਇਹ ਆਇਲ ਪੈਦਾ ਕਰਦਾ ਹਾਂ ਜਦੋਂ ਆਇਲ ਪੈਦਾ ਹੁੰਦਾ ਫਿਰ ਉਹਦੀ ਵਜ੍ਹਾ ਤੋਂ ਨਾ ਛਾਤੀ 'ਚ ਰੁਕਾਵਟ ਹੁੰਦੀ ਉਹਦੀ ਵਜ੍ਹਾ ਤੋਂ ਉਹ ਚੀਜ਼ਾਂ ਜੰਮ ਜਾਂਦੀਆਂ
ਫਿਰ ਅਟੈਕ ਹੁੰਦਾ। ਅੱਛਾ ਰੌਲਾ ਕਿੱਦਾਂ ਬਣਿਆ ਹਕੀਮ ਸਾਹਿਬ? ਸਾਗ ਦੇ ਨਾਲ ਮੈਂ ਤਿੰਨ ਮੱਕੀ ਦੀਆਂ ਰੋਟੀਆਂ ਖਾਧੀਆਂ। ਤਿੰਨ ਮੱਕੀ ਦੀਆਂ ਰੋਟੀਆਂ? ਰੋਟੀ ਖਾਣ ਤੋਂ ਬਾਅਦ ਦੇਸੀ ਮੁਰਗੇ ਦਾ ਸ਼ੋਰਬੇ ਦਾ ਮੈਂ ਪਿਆਲਾ ਪੀਤਾ। ਦੇਸੀ ਮੁਰਗਾ? ਅੱਧਾ ਦੇਸੀ ਮੁਰਗਾ ਅੱਛਾ ਹੁੰਦਾ। ਹਾਂ, ਉਹਦਾ ਠੰਡਾ ਸ਼ੋਰਬੇ ਦਾ ਪਿਆਲਾ ਪੀਤਾ ਮੈਂ। ਹਾਂ, ਕਿੰਨੇ ਦਾ ਅੱਜ ਕੱਲ੍ਹ ਰੇਟ ਕੀ ਹੈ ਦੇਸੀ ਮੁਰਗੇ ਦਾ? ਉਹ ਮੈਂ ਕਿਤੇ ਗਿਆ ਸੀ, ਉਹਨਾਂ ਦੇ ਪੱਲਿਓਂ ਖਾਧਾ ਪੀਤਾ ਸਾਰਾ। ਨਹੀਂ, ਉਹ ਤਾਂ ਸਾਰੀ ਜ਼ਿੰਦਗੀ ਤੁਸੀਂ ਖਾਧਾ ਹੈ ਜਿਹੋ ਜਿਹੇ ਤੁਹਾਡਾ ਮੂੰਹ। ਹਕੀਮ ਸਾਹਿਬ, ਅਸੀਂ ਪੱਲਿਓਂ ਵੀ ਖਾਈ। ਉਹ ਮੁੰਡਾ ਮੇਰਾ ਇੱਥੇ ਆਉਂਦਾ ਹੁੰਦਾ, ਉਹ ਦੱਸਦਾ ਹੁੰਦਾ, ਕਹਿੰਦਾ ਮੇਰਾ ਵਾਕਫ ਹੈ। ਉਹ ਅੱਜ ਕਿੱਥੇ ਆ ਮੁੰਡਾ? ਛੁੱਟੀ 'ਤੇ? ਤੇਰਾ ਨਾਂ ਜਮੀਲ ਨਹੀਂ? ਹਾਂ, ਜਮੀਲ। ਤਾਂ ਫਿਰ ਅੱਛਾ, ਅਤੇ ਰਾਤ ਨੂੰ ਸੌਣ ਲੱਗੇ ਕੀ ਖਾਧਾ? ਰਾਤ ਨੂੰ ਸੌਣ ਲੱਗਿਆ ਮੈਂ ਖਿਚੜੀ ਖਾਧੀ ਸੀ ਰਾਤੀ। ਹਾਂ, ਖਿਚੜੀ ਤੋਂ ਬਾਅਦ ਸਭ ਚਾਹ ਦਾ ਪਿਆਲਾ ਪੀਤਾ ਇੱਕ। ਅੱਛਾ, ਉਹ ਖੀਰ ਲੈ ਕੇ ਆਈ ਸੀ ਵੱਡੀ ਤਾਈ। ਅੱਛਾ, ਉਹ ਖਾਧਾ ਇੱਕ ਡੌਂਗਾ ਮੈਂ। ਅੱਛਾ, ਮਾਮੇ ਦੀ ਮਾਝੀ ਸੂਈ ਸੀ, ਬੌਲੀ ਪੀ ਗਿਆ ਇੱਕ ਡੋਲੂ ਮੈਂ ਬੌਲੀ ਦਾ। ਇਨਸਾਨਾਂ ਵਾਲੀ ਕੋਈ ਦੱਸੋ ਵੀ ਤੁਸੀਂ ਕੀ ਖਾਂਦੇ ਰਹੇ ਆ? ਬੌਲੀ ਪੀ ਲਈ, ਉਹ ਪੀ ਲਈ, ਇਹ ਪੀ ਲਈ, ਇਹਨੇ ਤੁਹਾਡਾ ਬੇੜਾ ਗਰਕ ਕਰਨਾ, ਹੋਰ ਉਹਨਾਂ ਨੇ ਕੀ ਕਰਨਾ ਮੈਨੂੰ ਦੱਸ ਦੇ। ਹਕੀਮ ਸਾਹਿਬ, ਤੁਸੀਂ ਕਹਿ ਸੀ ਝੂਠ ਨਹੀਂ ਬੋਲਣਾ। ਝੂਠ ਨਹੀਂ ਬੋਲਣਾ ਤੇ ਇਹ ਸੱਚ ਦੇ ਵਿੱਚ ਵੀ ਬਾਰੇ ਜਿੰਨੀ ਮੈਨੂੰ ਹੈ ਤੇਰੀਆਂ ਗੱਲਾਂ ਵੀ ਕਿਹੜਾ ਬੰਦਾ ਜਿਹੜਾ ਸਾਗ ਵੀ ਖਾਈ ਜਾਂਦਾ, ਡੋਲੂ ਵੀ ਪੀ ਜਾਂਦਾ ਆ, ਪਰ ਹੈ ਮੱਕੀ ਦੀਆਂ ਰੋਟੀਆਂ ਵੀ ਖਾਈ ਜਾਂਦਾ, ਤੈਨੂੰ ਅੰਦਰ ਕਰਵਾਇਆ ਆ ਵੀ ਤੂੰ ਡਿਸਟ੍ਰਿਕਟ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਆ, ਤੈਨੂੰ ਹੁਣ ਹਰ ਚੀਜ਼ ਜਿਹੜੀ ਖਵਾ ਕੇ ਤੇਰੀ ਖੁਆਇਸ਼ ਪੂਰੀ ਕਰਨੀ ਹੈ ਅਸੀਂ। ਤੁਹਾਡੇ ਕੋਲ ਆ ਕੇ ਮੈਨੂੰ ਸਕੂਨ ਹੋਇਆ? ਸਕੂਨ ਹੋਣਾ ਹੀ ਆ। ਗੋਲੀ ਖਾਧੀ ਨਾ ਤੁਸੀਂ? ਗੋਲੀ ਤੈਨੂੰ ਹੁਣ ਮੈਂ ਬਿਲਕੁਲ ਸਕੂਨ ਦਵਾ ਦੇਣਾ। ਅੱਛਾ ਹਕੀਮ ਸਾਹਿਬ, ਜਦੋਂ ਰਾਤ ਨੂੰ 12 ਵੱਜਦੇ ਆ ਨਾ, ਹਾਂ, ਢਿੱਡ ਦੇ ਅੰਦਰ ਸ਼ਮਕੋਲੇ ਉੱਠਦੇ ਆ? ਰਾਤ ਨੂੰ 12 ਵਜੇ ਸ਼ਮਕੋਲੇ ਪੈਂਦੇ ਆ? ਸ਼ਮਕੋਲੇ ਕੀ ਹੁੰਦਾ? ਹਕੀਮ ਸਾਹਿਬ, ਤੁਸੀਂ ਹਕਮਤ ਕੀਤੀ ਆ, ਤਿੱਬ ਤੁਸੀਂ ਪੜ੍ਹੇ ਆ। ਹਾਂ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ ਆ, ਇੰਨਾ ਮੈਂ ਕੋਰਸ ਕੀਤਾ ਆ, ਆ ਸ਼ਮਕੋਲੇ ਬਿਮਾਰੀ ਹੈ ਹੀ ਨਹੀਂ ਇਹਦੇ ਵਿੱਚ। ਪਿੰਡ 'ਚ ਤਾਂ ਫਿਰ ਸ਼ਮਕੋਲਾ ਹੀ ਕਹਿੰਦੇ? ਸ਼ਮਕੋਲਾ ਕਿਉਂ ਕਹਿੰਦੇ ਆ ਯਾਰ? ਅਸੀਂ ਅਸੀਂ ਤਲੀਮ ਆ, ਅਸੀਂ ਪਾਗਲ ਆ ਵੀ, ਅਸੀਂ ਪੜ੍ਹ ਕੇ ਆਏ, ਅਸੀਂ ਪਾਗਲ ਆ, ਤੂੰ ਇਕੱਲਾ ਹੀ ਸਮਝਦਾਰ ਆ, ਸ਼ਮਕੋਲੇ ਕਿਹੜੀ ਬਿਮਾਰੀ ਹੋਈ ਬਈ? ਹਕੀਮ ਸਾਹਿਬ, ਮੈਨੂੰ ਕਿਹੜਾ, ਮੈਂ ਕਿਹੜਾ ਹਕੀਮ ਆ? ਤੇ ਹਕੀਮ ਆ ਮਰਦ ਤੋਂ ਤਾਂ ਕੀ ਹੋਇਆ ਹੁੰਦਾ ਕੀ ਆ? 12 ਵਜੇ ਸ਼ਮਕੋਲਾ ਹੁੰਦਾ ਸੀ, 1 ਵਜੇ ਸ਼ਮੈਂਡੋ ਹੁੰਦਾ ਇਸ ਪਾਸੇ। ਇਸ ਪਾਸੇ? ਹਾਂ, ਸ਼ਮੈਂਡੋ। ਸ਼ਮੈਂਡੋ? ਹਾਂ, ਇਹ ਕਮਾਂਡੋ ਤੋਂ ਛੋਟਾ ਹੈ। ਮੈਨੂੰ ਕੀ ਪਤਾ ਹਕੀਮ ਸਾਹਿਬ, ਤੁਸੀਂ ਸ਼ਮੈਂਡੋ ਕਿਹੜੀ ਬਿਮਾਰੀ ਹੁੰਦੀ ਹੈ? ਹਕੀਮ ਸਾਹਿਬ, ਉੱਥੇ ਪਿੰਡ 'ਚ ਕਹਿੰਦੇ ਅੱਜ ਹੋ ਗਈ ਆ, ਕਹਿੰਦੇ ਸ਼ਮੈਂਡੋ ਹੋਇਆ। ਕਿਹੜੀ ਜਗ੍ਹਾ 'ਤੇ ਆ? ਆਹ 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 ਜਿਹੜਾ ਆਹ ਹੀ ਆ ਸ਼ਮੈਂਡੋ, ਇਹ ਆਹ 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 ਘੁੱਟੋ ਹਲਕਾ ਜਿਹਾ, ਆਹ ਇਹ ਸ਼ਮੈਂਡੋ ਆ, ਫੜ ਲਓ ਇਹਨੂੰ ਹਕੀਮ ਸਾਹਿਬ, ਸ਼ਮੈਂਡੋ ਜਾਵੇ ਨਾ। ਇਹਦਾ ਦਵਾਈ ਨੇ ਜਾਣਾ ਆ। ਮੈਂ ਕਹਿੰਦਾ ਖਿੱਚ ਦੇ ਇਹਨੂੰ ਇੱਥੋਂ ਹੀ ਹਕੀਮ, ਤੇਰੀ ਜ਼ਿੰਦਗੀ ਬਣ ਜਾਏਗੀ, ਖਿੱਚ ਦੇ। ਓਏ ਓਏ ਓਏ, ਆਹ ਦੇ ਇਹ ਸ਼ਮੈਂਡੋ ਤਾਂ ਚੰਗਾ ਪਲਿਆ। ਹਾਂ, ਆਹ ਦੇ ਹਲਕਾ, ਇਹ ਆਹ ਦੇ ਆਹ ਦੇ, ਇੱਥੇ ਤਾਂ ਗੜਦਿੰਨੀ ਪਿੰਨੀ ਹੋ ਰਹੀ ਹੈ, ਇੱਥੇ ਤੱਕ ਆ ਗੜਦਿੰਨੀ ਪਿੰਨੀ ਹੋ ਰਹੀ, ਆਹ ਦੇ ਆਹ ਦੇ ਆਏ। ਹਕੀਮ ਸਾਹਿਬ, ਆਹ ਧੁੰਨੀ ਦੇ ਆਲੇ ਦੁਆਲੇ ਮੀਟੋ ਫੀਲੋ ਹੁੰਦੀ ਆ ਰਾਤ ਨੂੰ, ਮੀਟੋ ਫੀਲੋ ਧੁੰਨੀ ਦੇ ਆਲੇ ਦੁਆਲੇ ਮੀਟੋ ਫੀਲੋ? ਹਾਂਜੀ, ਉਹ ਵੀ ਹੁੰਦਾ ਮੀਟੋ ਫੀਲੋ। ਹਕੀਮ, ਤੁਸੀਂ ਆ ਜੀ ਮੀਟੋ ਫੀਲੋ? ਮੈਂ ਤਾਂ ਤਾਂ ਹੀ ਤੈਨੂੰ ਦੱਸਾਂ, ਜੇ ਮੈਂ ਕਿਸੇ ਕਿਤਾਬ 'ਚ ਕੋਰਸ 'ਚ ਪੜ੍ਹਿਆ ਹੋਵੇ ਜਾਂ ਮੈਂ ਕਿਤੇ ਮੈਨੂੰ ਕਿਸੇ ਮੇਰੇ ਕੋਈ ਸੀਨੀਅਰ ਹਕੀਮ ਨੇ ਦੱਸਿਆ ਹੋਵੇ ਵੀ ਨੀਟੋ ਪੀਨੋ। ਉਹਨੇ ਹਕੀਮ ਸਾਹਿਬ, ਨੀਟੋ ਫੀਲੋ ਆਲੇ ਦੁਆਲੇ ਚੱਲਦੀ? ਨੀਟੋ ਫੀਲੋ ਕਿਹੜੀ ਯਾਰੇ, ਤੇ ਟੇਪ ਲੱਗਦੀ ਆਲੇ ਦੁਆਲੇ, ਫਿਰ ਗਲਤ ਗੱਲ ਮੇਰਾ ਦਿਮਾਗ ਖਰਾਬ ਕਰਨ ਡਿਆ ਆ। ਹਕੀਮ ਸਾਹਿਬ, ਮੇਰੇ ਤਾਏ ਨੂੰ ਵੀ ਨੀਟੋ ਫੀਲੋ ਸੀ। ਨੀਟੋ ਫੀਲੋ ਉਹ ਕਿੱਥੇ ਤੇਰਾ ਤਾਇਆ? ਫੌਤ ਹੋ ਗਿਆ। ਤੇ ਤੈਨੂੰ ਜਾਂਦੇ ਆ ਮੌਤ ਪੈਂਦੀ ਹੈ, ਤੂੰ ਵੀ ਚਲੇ ਜਾ ਉਹਦੇ ਨਾਲ, ਤੈਨੂੰ ਪਤਾ ਜੀ ਵੀ ਨੀਟੋ ਫੀਲੋ ਦਾ ਇਲਾਜ ਹੀ ਨਹੀਂ ਹੈਗਾ, ਤੂੰ ਕਾਹਦੀ ਦੇਰ ਲਾਉਣ ਡਿਆ ਆ? ਇਹ ਤੁਹਾਡੀ ਤਾਂ ਗੋਲੀ ਤੇ ਸਾਈਕਲ ਲਾ ਕੇ ਤੈਨੂੰ ਲੱਭਣ ਡਿਆ, ਨੀਟੋ ਫੀਲੋ ਵਾਲਿਆਂ ਨੂੰ ਤਾਂ ਅੰਗਰੇਜ਼ ਹੀ ਲੈ ਕੇ ਜਾਂਦੇ ਆ ਵੀ ਜਿਵੇਂ, ਫਿਰ ਮੈਂ ਕੀ ਦੱਸਾਂ? ਹਾਂ ਹਕੀਮ ਸਾਹਿਬ, ਤੁਹਾਡੀ ਗੋਲੀ ਖਾਧੀ ਮੈਨੂੰ ਕੋਈ ਫਰਕ ਪਿਆ? ਮੈਂ ਹੁਣ ਤੈਨੂੰ ਫਰਕ ਪਾਉਣਾ ਆ, ਮੁਸਤਕਿਲ ਚਾਹੁੰਦਾ ਰਾਮ ਆਜਮੇ, ਇਸ ਗੋਲੀ ਤੋਂ ਬਾਅਦ ਹੁਣ ਮੈਂ ਤੈਨੂੰ ਪਿਸਤੌਲ ਦੀ ਗੋਲੀ ਮਾਰਨੀ ਹੈ ਜਿਹੜੀ 95 ਰੁਪਏ ਦੀ ਆਉਂਦੀ ਹੈ। ਹਕੀਮ ਸਾਹਿਬ, ਤੁਸੀਂ ਕੀ ਕਰਦੇ? ਤੁਸੀਂ ਤਿੱਬ ਕੀਤੀ ਆ? ਤਿੱਬ ਕੀਤੀ ਆ? ਮੈਂ ਕਹਿਣ ਡਿਆ ਵੀ ਮੈਂ ਨਾ ਹੀ ਨਹੀਂ ਪੜ੍ਹੇ, ਤੁਸੀਂ ਤਾਂ ਰੱਖਿਆ ਵੀ ਮੇਰੇ ਇਹਨਾਂ ਧੁੰਨੀ ਦੇ ਆਲੇ ਦੁਆਲੇ ਜੀ ਮੇਰੀ ਜਾਂ ਖਾਰਸ਼ ਹੁੰਦੀ ਆ ਜਾਂ ਦਰਦ ਹੁੰਦੀ ਆ, ਠੀਕ ਹੈ, ਜਾਂ ਮੇਰੇ ਵੱਟ ਫਿਰਦੇ ਆ, ਇਹ ਤਾਂ ਮੰਨ ਲੈਂਦੇ ਆ। ਨੀਟੋ ਫੀਲੋ ਕੀ ਹੁੰਦੀ ਆ? ਪਿੰਡ 'ਚ ਕਹਿੰਦੇ ਨੀਟੋ ਫੀਲੋ, ਪਿੰਡ 'ਚ ਕਰਵਾ ਲੈਣਾ ਸੀ ਇਲਾਜ, ਇਹਨੂੰ ਨੀਟੋ ਫੀਲੋ ਦਾ ਪਤਾ ਸੀ ਤੁਹਾਡੇ ਕੋਲ? ਪਿੰਡ ਵਾਲੋਂ ਤਾਂ ਨਾ ਹੀ ਨਹੀਂ ਆਉਂਦਾ ਨੀਟੋ ਫੀਲੋ। ਆਏ ਆਏ ਆਏ, ਗੱਲਾਂ ਕਰਨ ਡੇ ਆ। ਹਕੀਮ ਸਾਹਿਬ, ਦਵਾਈ ਕਿਸੇ ਹੋਰ ਜਗ੍ਹਾ ਤੋਂ ਵੀ ਲਈ ਆ? ਨਹੀਂ ਹਕੀਮ ਸਾਹਿਬ, ਤੁਹਾਡੇ ਕੋਲ ਹੀ ਆਇਆ ਮੈਂ, ਤੁਹਾਡਾ ਮੈਂ ਬਹੁਤ ਇਲਾਕੇ 'ਚ ਨਾਂ ਸੁਣਿਆ, ਕਹਿੰਦੇ ਉਹ ਹਕੀਮ ਸਾਹਿਬ ਬਹੁਤ ਅੱਛੇ ਆ, ਮਰੀਜ਼ ਦੀ ਰੋਟੀ ਵੀ ਖਾਈ। ਅੱਛਾ, ਇਹ ਤਾਂ ਦਿਨ ਦਾ ਨਾਸ਼ਤਾ ਸੀ ਤੇਰਾ? ਹਾਂਜੀ ਹਾਂਜੀ। ਵੈਸੇ ਰੂਟੀਨ ਦੇ ਵਿੱਚ ਕੀ ਖਾਣਾ ਪੀਣਾ? ਮੈਂ ਹਕੀਮ ਸਾਹਿਬ, ਰੂਟੀਨ 'ਚ ਕੀ ਖਾਣਾ,
ਹਾਏ ਚੋਪੜੀਆਂ ਰੋਟੀਆਂ ਚਾਰ ਖਾਣਾ, ਉਸ ਤੋਂ ਬਾਅਦ ਦੋ ਗੰਨੇ ਚੂਪ ਲੈਣਾ, ਨੂਡਲ ਆਪਣੇ ਲੱਗੇ ਆ ਮਰੱਬੇ ਉਹ ਖਾਏ ਨਾ, ਅਮਰੂਦ ਤਿੰਨ ਕਪਾ ਖਾਏ ਨਾ, ਚਿਤਰੀ ਵਾਲੇ ਕੇਲੇ ਦੋ ਦਰਜਨ, ਆਪਣੇ ਮਾਂ ਦਰੇ ਦੱਸ ਤੇਰਾ ਫਰੂਟ ਰਲਦਾ ਇੱਕ ਦੂਸਰੇ, ਉਹ ਲੱਗਾ ਹੁੰਦਾ ਤਾਜ਼ਾ ਤੋੜ ਕੇ, ਚਾਰ ਪਰੌਂਠੇ ਤੂੰ ਖਾਂਦਾ ਆ ਹੈ, ਉੱਤੋਂ ਤੂੰ ਗੰਨਾ ਚੂਪਦਾ ਹੈ, ਅਮਰੂਦ ਵੀ ਖਾਂਦਾ, ਅਮਰੂਦ ਵੀ ਖਾਂਦਾ ਹੈ, ਫਲੂਟਰ ਵੀ, ਤੇਰੇ ਅੰਦਰ ਕੋਈ ਫਰਿੱਜ ਆ ਮੈਨੂੰ ਦੱਸ ਦੇ, ਫਰਿੱਜ ਆ ਤੇਰਾ, ਸੋਚੋ ਉੱਥੇ ਲਾ ਰਹੇ ਤੇ ਠੰਡਾ ਕਰਕੇ ਬਾਹਰ ਭੇਜ ਦਿੰਦਾ, ਇਨਸਾਨੀ ਖਾਣੇ ਇੰਨੇ ਹੁੰਦੇ ਆ, ਇਨਸਾਨ ਇੰਨਾ ਖਾਂਦਾ ਆ। ਹਕੀਮ ਸਾਹਿਬ ਤੁਸੀਂ ਕਹਿ ਸੀ ਝੂਠ ਨਹੀਂ ਬੋਲੀ ਦਾ, ਝੂਠ ਤੂੰ ਮੇਰੇ ਨਾਲ ਸੱਚ ਦੇ ਵਿੱਚ ਹੀ ਮੈਨੂੰ ਗਰਕ ਕਰਨ ਵਾਲੇ ਆਇਆ, ਮੇਰੀ ਤਰੀਕ ਪੁੱਠੀ ਕਰ ਦਿੱਤੀ ਹੈ, ਮੇਰੀਆਂ ਕਿਤਾਬਾਂ ਦਾ ਕੋਰਸ ਨਹੀਂ ਅੱਜ ਤੱਕ ਮੈਂ ਇੱਦਾਂ ਦਾ ਕੀਤਾ, ਮੈਂ ਉਹ ਬਿਮਾਰੀਆਂ ਨਹੀਂ ਵੇਖੀ, ਨੀਟੋ ਫੀਲੋ ਸ਼ੀਬੋ ਗੀਲੋ ਗੀਲੋ ਬੀਲੋ, ਇਹ ਕਿਹੜੀਆਂ ਬਿਮਾਰੀਆਂ ਆਏ ਹਕੀਮ ਸਾਹਿਬ, ਹੋ ਹਕੀਮ ਆਏ ਆਏ ਆ ਹਕੀਮ ਸਾਹਿਬ, ਗੋਡੇ 'ਚ ਖੁਰਲ ਕਿਨਾਰਾ ਹੋਇਆ ਮੇਰੇ, ਲੈ ਖੁਰਲ ਕਿਨਾਰਾ ਕਿਹੜਾ ਹੋ ਗਿਆ ਹੈ, ਖੁਰਲ ਕਿਨਾਰਾ ਕਿਹੜਾ ਹੋ ਗਿਆ, ਹਲਕਾ ਜਿਹਾ ਹੋਇਆ, ਸਮਝ ਲੱਗੀ ਕਿ ਨਹੀਂ, ਤੂੰ ਮੇਰੇ ਕੋਲ ਐਵੇਂ ਮਾਰ ਖਾ ਲੈਣੀ ਹੈ, ਖੁਰਲ ਕਿਨਾਰਾ ਕੀ ਹੁੰਦਾ ਹੈ, ਹਾਏ ਹਾਏ, ਦੂਰ ਕਿਨਾਰਾ ਹੁੰਦਾ ਆ, ਨੇੜ ਕਿਨਾਰਾ ਹੁੰਦਾ ਆ, ਹਾਏ ਗੱਲਾਂ ਕਰਨ ਡਿਆ, ਖੁਰਲ ਕਿਨਾਰਾ ਹੁੰਦਾ, ਰਾਤ ਨੂੰ ਜਦੋਂ ਮੈਂ ਲੱਤ ਸਿੱਧੀ ਕਰਦਾ ਨਾ, ਖੁਰਲ ਕਿਨਾਰੇ ਦੀਆਂ ਆਵਾਜ਼ਾਂ ਆਉਂਦੀਆਂ ਵਾ, ਆ ਬੂਟੀ ਤੈਨੂੰ ਦੱਸਦੇ ਆ, ਤੈਨੂੰ ਵੱਡੇ ਦੁਆਖਾਨੇ ਤੋਂ ਮਿਲਣੀ ਆ, ਪਹਿਲੇ ਮੈਨੂੰ ਦੱਸ ਦਿਓ, ਆਹ ਇੱਥੇ ਆਹ ਮੋਢਾ ਨਹੀਂ ਮੇਰਾ ਖੱਬਾ, ਇਹ 'ਚ ਰਾਤ ਨੂੰ ਗੋਲ ਛਪੱਕਾ ਪੈਂਦਾ ਵਾ, ਇਹਦੇ 'ਚ ਗੋਲ ਛਪੱਕਾ ਪੈਂਦਾ ਰਾਤ ਨੂੰ, ਇੱਥੇ ਗੋਲ ਗੱਪਾ ਪੈਂਦਾ, ਉਹ ਗੋਲ ਗੱਪਾ ਨਹੀਂ ਗੋਲ ਛਪੱਕਾ, ਗੋਲ ਛਪੱਕਾ, ਗੋਲ ਛਪੱਕਾ, ਛਪੱਕਾ ਛਪੱਕਾ ਬਿਮਾਰੀ ਜਿਹੜੀ, ਛਪੱਕਾ ਤਾਂ ਬਿਮਾਰੀ ਨਹੀਂ ਹੈਗੀ ਆ ਕੋਈ, ਗੋਲ ਛਪੱਕਾ ਤੂੰ ਮੈਨੂੰ ਪਾਗਲ ਬਣਾਇਆ ਆ, ਆ ਇੱਕ ਤੈਨੂੰ ਜੜੀ ਬੂਟੀ ਦੱਸਦਾ ਆ, ਉਹ ਹਕੀਮ ਸਾਹਿਬ ਇੱਧਰ ਵੀ ਸਪਰੇਟਾ ਕੋਲਾ ਹੋ ਰਿਹਾ, ਇੱਥੇ ਕਿਹੜਾ ਸਪਰੇਟਾ ਕੋਲਾ, ਇੱਥੇ ਸੱਜੇ ਬੋਡੇ 'ਚ, ਹਾਏ ਹਾਏ ਸਪਰੇਟਾ ਕੋਲਾ ਜਿਹੜੀ ਦਰਦ ਹੋ ਰਹੀ ਹੈ, ਹਾਂ ਮੈਨੂੰ ਕੀ ਪਤਾ ਬਿਮਾਰ, ਸਿੱਧੀ ਤਰ੍ਹਾਂ ਕਹਿ ਰਿਹਾ ਹੈਗਾ, ਇਹਦਾ ਤੂੰ ਏਡਾ ਨਾਂ ਜੋ ਵਿਗਾੜ ਕੇ ਦੱਸ ਰਿਹਾ ਸਪਰੇਟਾ ਕੋਲਾ, ਹੈ ਤੈਨੂੰ ਮੈਂ ਕਿਹੜੀ ਕਿਹੜੀ ਬਿਮਾਰੀ ਇੱਥੇ ਮੈਂ ਲੱਭ ਕੇ ਤੈਨੂੰ ਦੱਸਾਂ, ਸਪਰੇਟਾ ਕੋਲਾ ਹੈ, ਨੀਲ ਬਲੂਕੜੋ, ਇਹ ਕਿਹੜੀਆਂ ਬਿਮਾਰੀਆਂ ਤੇਰੀਆਂ, ਗੀਟੀ ਫੀਲੀ, ਲੈ ਗਿਲਟੀ ਫੀਲੀ, ਇਹ ਕੀ ਇਹ ਕੀ ਹੁੰਦਾ, ਇੱਥੇ ਹੁੰਦੀ ਆ, ਆਏ ਹੁਣ ਗਿਲਟੀ ਦਾ ਸੁਣਿਆ ਵੀ ਗਿਲਟੀ ਨਿਕਲਿਆ ਜੀ, ਇੱਥੇ ਉਹੀ ਉਹੀ ਜਣੇ ਗਿਲਟੀ ਮੇਰਾ ਗਿਲਟੀ ਤੇ ਫੀਲੀ ਮੇਰਾ ਫੀਲ ਕਰਨਾ, ਹਾਂ ਗਿਲਟੀ ਫੀਲੀ, ਗਿਲਟੀ ਫੀਲੀ, ਇਹ ਤੂੰ ਓਜੀ ਕਹਿ ਰਿਹਾ, ਕੀ ਕਹਿ ਦਵਾਂ, ਗੱਲਾਂ ਕਰਨ ਡਿਆ ਆ, ਆ ਤੈਨੂੰ ਮੈਂ ਹੁਣ ਲਿਖ ਕੇ ਦਿੰਦਾ ਜੜੀ ਬੂਟੀ ਆ, ਵੱਡੇ ਦੁਆਖਾਨੇ ਜਾਣਾ ਆ, ਤੁਹਾਡਾ ਡੱਠ ਗਿਆ ਵਾ, ਤੱਬੀ ਤਵਾਇਨਾ ਇੱਕ ਬੂਟੀ ਆ, ਨਹੀਂ ਤਾਂ ਪਿੰਡ ਗਈ ਤਿੰਨ ਮਹੀਨੇ ਹੋ ਗਏ, ਤੱਬੀ ਤਵਾਨਾ ਕੀ ਕਿਹਾ, ਅੱਛਾ ਮੈਂ ਕਿਹਾ ਕਹਿੰਦੇ ਹਰਿਆਣਾ ਕਿਹਾ, ਪਤਾ ਨਹੀਂ ਹਰਿਆਣਾ, ਤੈਨੂੰ ਜੇ ਲਈਏ ਬੈਠਾ ਆ ਵੀ ਤੈਨੂੰ ਸੁਣ ਨਹੀਂ ਲਿਆ ਮੈਂ ਕੀ ਕਿਹਾ, ਅੱਛਾ ਮੈਂ ਕਿਹਾ ਕਹਿੰਦਾ, ਅੱਛਾ ਹੋਰ ਅੱਛਾ ਕਿਹੜੀ ਬੂਟੀ ਆ, ਆ ਇੱਕ ਹੈਗਾ ਸਿਵੇ ਹੂਰਾ, ਇਹ ਵੀ ਬੂਟੀ ਆ, ਇਹ ਤਾਂ ਬੂਟੀ ਹੈ ਹੀ ਨਹੀਂ, ਆ ਤੇਰੀ ਬਿਮਾਰੀ ਵੀ ਹੈ ਹੀ ਨਹੀਂ, ਅਤੇ ਜੇ ਇਹ ਬਿਮਾਰੀ ਹੈ ਤਾਂ ਇਹਨੂੰ ਇਹ ਹੀ ਬੂਟੀ ਲੱਗਣੀ ਹੈ, ਨਾ ਤੇਰੀ ਬੂਟੀ ਸਮਝ ਆਉਣੀ, ਨਾ ਮੇਰੇ ਬਿਮਾਰੀ ਸਮਝ ਆਉਣੀ ਹੈ, ਇਹ ਆਪਸ 'ਚ ਹੀ ਕੋਈ ਕੰਪਰੋਮਾਈਜ਼ ਕਰਨਗੇ ਤਾਂ ਤੈਨੂੰ ਆਰਾਮ ਆਉਣਾ ਹੈ। ਹਕੀਮ ਸਾਹਿਬ ਗੇਡੂ ਪਟਾਕੂ ਤੁਰ ਪਏ ਮੇਰੇ, ਅੱਛਾ ਉਹ ਮੈਨੂੰ ਬਚਾ ਲਾ, ਗੇਡੂ ਪਟਾਕੂ ਤੁਰ ਪਏ, ਮੈਂ ਤੈਨੂੰ ਜੜੀ ਬੂਟੀ ਲੈ ਕੇ, ਉਹ ਹਿੱਲ ਪਿਆ ਹੀ ਪਟਾਕੂ, ਆ ਗੇਡੂ ਪਟਾਕੂ ਹਿੱਲ ਪਏ, ਫੜ ਲੈ ਇਹਨੂੰ, ਕੀ ਹੈ ਮੈਨੂੰ ਦਿਖਾ ਸੇ ਕਿਹੜੀ ਬਿਮਾਰੀ ਤੇ, ਆ ਗੇਡੂ ਪਟਾਕੂ ਆ ਦੇ, ਆ ਹਕੀਮਾ ਆ ਦੇ, ਆ ਤੁਰ ਪਿਆ ਹੀ, ਆ ਦੇ ਉਹ ਤੁਰੀ ਜਾਣ ਡਿਆ ਹੀ, ਤੁਰੀ ਜਾਣ ਡਿਆ, ਸੜਕ ਲੱਗਣ ਡਈ ਆ, ਉਹ ਬਾਜ਼ਾਰ ਲੱਗਣ ਡਿਆ, ਤੁਰੀ ਜਾਣ ਡਿਆ, ਇਹ ਵੱਡਾ ਮੁੰਡਾ ਆ ਤੇਰਾ ਗੀਰ ਪਟਾਕੂ, ਆ ਦੇ ਤੁਰ ਪਿਆ, ਕੀ ਮੈਂ ਤੁਰ ਪਿਆ, ਜਾਣਦੇ ਇਹਨੂੰ ਫਿਰ, ਆ ਲਾਟੂ ਜਿਹਾ ਲਾ ਕੇ ਵੇਖ ਤੁਰ ਪਿਆ, ਲਾਟੂ ਲਾ ਦੇ, ਹਾਏ ਓਏ ਓਏ ਹਕੀਮਾ, ਤੇਰੀ ਬਿਮਾਰੀਆਂ ਹੀ ਅਜੀਬ ਜਿਹੀਆਂ ਹੈ, ਹਾਂ ਲਾਈ ਜ਼ਰਾ, ਆ ਜੜੀ ਬੂਟੀ ਲਿਆਉਣੀ ਹੈ ਵੱਡੇ ਦੁਆਖਰ ਦੇ, ਅੱਛਾ ਸ਼ੁਰਬਰ ਕੋਲੋ ਲਿਆਉਣਾ, ਇਹ ਲਿਆਉਣੀ ਦੋ ਤੋਲੇ, ਕਿਹੜੀ, ਆ ਤੈਨੂੰ ਬਿਮਾਰੀ ਕੀ ਸੀ, ਮੈਂ ਭੁੱਲ ਗਿਆ, ਤੇ ਮੈਨੂੰ ਯਾਦ ਰਹਿਣੀ ਇਹ, ਜਦ ਤੈਨੂੰ ਆਪਣੀ ਬਿਮਾਰੀ ਯਾਦ ਨਹੀਂ ਤੇ ਮੈਨੂੰ ਬੂਟੀ ਯਾਦ ਨਹੀਂ ਹੈਗੀ, ਬਕਵਾਸ ਕਰਨ ਡਿਆ, ਹਾਏ ਹਕੀਮ, ਆ ਚਾਰ ਤੋਲੇ ਤੈਬਾ ਖਾਨੀ ਲੈਣੀ ਹੈ, ਇਹਨੂੰ ਸੁਕਾ ਲੈਣੀ ਹੈ, ਸੁਕਾ ਕੇ ਨਾ ਤੇ ਹਵਾ ਲਵਾ ਲੈਣੀ ਹੈ, ਇਹ ਬੂਟੀ ਨੂੰ ਨਾ ਉਹ ਟਿਸ਼ੂ ਗਿੱਲੇ ਦੇ ਵਿੱਚ ਨਾ ਲਪੇਟ ਲੈਣੀ, ਕੀ ਨਾਮ ਬੂਟੀ ਦਾ, ਹੈ ਬੂਟੀ ਦਾ ਕੀ ਨਾਮ, ਬੂਟੀ ਨੂੰ ਛੱਡ ਤੂੰ ਲਪੇਟ ਲਈ, ਉਹਦਾ ਨਾਮ ਦੱਸਿਆ ਨਾ, ਲਪੇਟ ਲਈ, ਲਪੇਟ ਲਮ, ਹਾਂ ਅੱਛਾ, ਹਾਂ ਆ ਲੜੀ ਹੈ, ਹਾਂ ਹਾਏ ਹਕੀਮ ਸਾਹਿਬ ਲੈਣੀਆਂ ਕਿੱਥੋਂ ਆ, ਇਹ ਵੱਡੇ ਦੁਆਖਾਨੇ ਲੈਣੇ, ਅੱਛਾ ਹਾਏ ਹਕੀਮ ਸਾਹਿਬ ਉਹਨਾਂ ਕੋਲ ਲੱਭ ਜਾਣਗੀਆਂ, ਇਹ ਜਿੱਦਾਂ ਤੂੰ ਮੈਨੂੰ ਦੱਸੀ ਨੀਟੋ ਗੋਲੀ
ਗੀੜ ਵਿਛਾੜਾ ਦੱਸਿਆ ਨਾ ਬਿਮਾਰੀਆਂ, ਹਾਂਜੀ ਇਹ ਨਾਲ ਨਾਲ ਦੱਸੀ ਜਾ ਵੀ ਨਾਲ ਨਾਲ ਇਹ ਬੂਟੀ ਦਾ ਨਾਂ ਲੈ ਜੇ। ਹਕੀਮ ਸਾਹਿਬ ਆ ਛੱਪੜ ਗੁੱਲੀ ਹੋਣ ਡਈ ਆ, ਚੱਲ ਬਕਵਾਸ ਕਰੀ ਜਾਣ ਡਿਆ। ਤੈਨੂੰ ਮੇਰੇ ਕੋ ਭੇਜਿਆ ਕਹਿੰਦੇ ਆ, ਕਿਹੜੇ ਭੇਜਿਆ ਮੇਰੇ ਕੋ? ਅੱਲਾ ਵੱਲੋਂ ਆ ਗਿਆ, ਅੱਲਾ ਵੱਲੋਂ ਆ ਗਿਆ, ਅੱਲਾ ਵੱਲੋਂ ਆਵੇ ਤੈਨੂੰ ਕਿਸੇ ਦੀ ਆਈ? ਤੂੰ ਇਧਰ ਨੂੰ ਆ ਗਿਆ, ਮੇਰੇ ਪੇਸ਼ੈਂਟ ਬੈਠੇ ਆ, ਤੂੰ ਵਿੱਚ ਨੀਲ ਕਡੋਰੋ ਹੋ ਰਹੀ ਆ, ਮੇਰੇ ਸ਼ੁਭਰ ਕਸ਼ੱਲੋ ਹੋ ਰਹੀ ਆ, ਮੇਰੇ ਗਲੀਟਰ ਵਾਟਾ ਵੱਜ ਰਹੇ ਆ, ਤੇਰੀ ਕਿਤੇ ਬਿਮਾਰੀਆਂ ਵੀ ਧੀਆਂ ਭੈਣ ਦੇ ਨਾਂ ਲੈਣ ਵਾਲੀ ਨਹੀਂ ਹੈਗੀ ਆ। ਇਹਦਾ ਕਹਿ ਇਲਾਜ ਨਹੀਂ ਆਉਂਦਾ, ਇਲਾਜ ਨਹੀਂ ਆਉਂਦਾ ਤੈਨੂੰ, ਹੋ ਹੁੰਦਾ ਹੀ ਕੱਖ ਨਹੀਂ, ਹੁੰਦਾ ਮੈਨੂੰ ਹੁੰਦਾ ਆ। ਚੱਲ ਉੱਠ ਕੇ, ਓਏ ਗੰਦ ਬਾਹਰ ਪਾਰ, ਬਾਹਰ ਪਾ ਗੰਦ, ਜਾ ਕੇ ਚੱਲ ਬਾਹਰ ਪਾ, ਚੱਲ ਬਾਹਰ, ਤੈਨੂੰ ਮੈਂ ਕਹੀ ਜਾਂਦਾ ਬਾਹਰ ਚੱਲ ਜਾ, ਚੱਲ ਬਾਹਰ, ਮੈਂ ਤੇਰੇ ਮੂੰਹ ਵੱਲ ਵੇਖੀ ਜਾਣ ਡਿਆ ਆ। ਜਿਹੜਾ ਤੂੰ ਬਿਮਾਰੀਆਂ ਦੱਸਣ ਡਿਆ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ, ਮੈਂ ਤੇ ਇਹ ਬਿਮਾਰੀਆਂ ਦੇਖੀਆਂ ਹੀ ਨਹੀਂ। ਮੇਰੇ ਸ਼ੁਰੂ ਗੱਲੋਂ ਹੋ ਰਹੀ ਹੈ, ਮੇਰੇ ਨੀਲ ਬਲੋਕਡ ਹੋ ਰਹੀ ਹੈ, ਇਹ ਕਿਹੜੀ ਬਿਮਾਰੀ ਆ? ਮੈਨੂੰ ਪਾਗਲ ਕਰਕੇ ਰੱਖ ਦਿੱਤਾ।